ਕਿੱਲਾ ਅਤੇ ਉਹਨਾਂ ਦੀ ਪਤਨੀ ਅਮਰਜੋਤ ਕੌਰ ਦੇ ਉੱਪਰ ਆਧਾਰਿਤ ਜਿਹੜੀ ਫਿਲਮ ਦਲਜੀਤ ਦਸਾਂਝ ਅਤੇ ਪਰਨੀਤੀ ਚੋਪੜਾ ਦੁਆਰਾ ਬਣਾਈ ਜਾ ਰਹੀ ਸੀ, ਉਸ ਦੇ ਉੱਪਰ ਕੁਝ ਕਾਪੀਰਾਈਟ ਇਸ਼ੂਜ਼ ਦੇ ਕਾਰਨ ਬੈਨ ਲੱਗ ਗਿਆ ਸੀ, ਜੋ ਕਿ ਅਸੀਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਐਕਸਪਲੇਨ ਕੀਤਾ ਹੋਇਆ ਹੈ। ਅਤੇ ਕੱਲ੍ਹ ਸਿਵਲ ਜੱਜ ਸੀਨੀਅਰ ਡਿਵੀਜ਼ਨ ਸੁਮਿਤ ਮੱਕੜ ਜੀ ਨੇ ਐਪਲੀਕੇਸ਼ਨ ਖਾਰਜ ਕਰ ਦਿੱਤੀ, ਜੋ ਕਿ ਪਟੀਸ਼ਨਰ ਦੁਆਰਾ ਪਾਈ ਗਈ ਸੀ ਇਸ ਫਿਲਮ ਦੀ ਸਟੇਅ ਲੈਣ ਦੇ ਲਈ। ਅਤੇ ਹੁਣ ਇਸ ਕੇਸ ਦੀ ਅਗਲੀ ਹੀਅਰਿੰਗ 7 ਜੁਲਾਈ ਨੂੰ ਹੈ, ਪਰ ਆਪਾਂ ਨੂੰ ਬਹੁਤ ਜਲਦ ਦਲਜੀਤ ਦਸਾਂਝ ਅਤੇ ਪਰਨੀਤੀ ਚੋਪੜਾ ਦੀ ਇਹ ਅਮਰ ਸਿੰਘ ਚਮਕੀਲਾ ਵਾਲੀ ਬਾਇਓਪਿਕ OTT ਪਲੇਟਫਾਰਮ ਯਾਨੀ ਕਿ ਨੈੱਟਫਲਿਕਸ ਦੇ ਉੱਪਰ ਦੇਖਣ ਨੂੰ ਮਿਲੇਗੀ, ਪਰ ਸਿਨੇਮਾ ਦੇ ਵਿੱਚ ਦੇਖਣ ਦਾ ਸੁਪਨਾ ਫੈਨਾਂ ਦਾ ਅਧੂਰਾ ਰਹਿ ਜਾਵੇਗਾ। ਜੇਕਰ ਗੱਲ ਕਰੀਏ ਅਮਰ ਸਿੰਘ ਚਮਕੀਲਾ ਅਤੇ ਬੀਬੀ ਅਮਰਜੋਤ ਕੌਰ ਬਾਰੇ, ਤਾਂ ਉਹਨਾਂ ਨੂੰ ਅਸਾਸੀਨੇਟ ਯਾਨੀ ਕਿ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ 8 ਮਾਰਚ 1988 ਦੇ ਵਿੱਚ ਲਗਭਗ 2 ਵਜੇ ਦੇ ਕਰੀਬ, ਜਦੋਂ ਉਹ ਆਪਣੀ ਕਾਰ ਦੇ ਵਿੱਚੋਂ ਬਾਹਰ ਨਿਕਲੇ ਕੁਝ ਮੋਟਰਸਾਈਕਲ ਸਵਾਰਾਂ ਦੇ ਵੱਲੋਂ। ਬਾਕੀ ਇੱਦਾਂ ਹੀ ਹੋਰ ਜਾਣਕਾਰੀ ਵਾਲੀ ਵੀਡੀਓਜ਼ ਲਈ ਸਾਡੇ ਚੈਨਲ ਨਾਲ ਜੁੜੇ ਰਹੋ ਅਤੇ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਧੰਨਵਾਦ। ਬਖਸ਼ੇ ਡਰਾਈਵਰ ਭਾਈਆਂ ਤੋਂ।